ਆਸ ਨਾਮ ਦੀ ਪੂੰਜੀ ਦੇ ਕਰਕੇ ਨਿਵਾਜਦਾ ਹੈ। ਧਨ ਧਨ ਵਣਜਾਰਾ ਵਣਜ ਹੈ। ਤੇ ਜਿਹੜਾ ਐਸੇ ਸ਼ਾਹੂਕਾਰ ਦੇ ਸਾਧ ਸੰਗਤ ਜੀ ਦਰ ਤੇ ਆ ਜਾਂਦਾ ਨਾ, ਵਣਜ ਭਾਵ ਵਪਾਰ ਕਰਨ ਵਾਸਤੇ ਸਿੱਖ, ਮਹਾਰਾਜ ਕਹਿੰਦੇ ਬਹੁਤ ਵੱਡੇ ਭਾਗਾਂ ਵਾਲਾ ਹੈ। ਧਨਤਾ ਦੇ ਯੋਗ ਹੈ ਉਹ ਸਿੱਖ ਜਿਹੜਾ ਸੱਚੇ ਨਾਮ ਦਾ ਵਪਾਰ ਕਰਨ ਵਾਸਤੇ ਗੁਰੂ ਦੇ ਚਰਨਾਂ ਤੇ ਆਉਂਦਾ ਹੈ। ਗੁਰ ਸਾਹੋ ਸਾਬਾਸੇ। ਤੇ ਗੁਰ ਸਾਹੋ ਸਾਬਾਸੇ, ਐਸੇ ਸ਼ਾਹੂਕਾਰ ਗੁਰੂ ਦੇ ਤਾਈਂ ਸ਼ਾਬਾਸ਼ ਹੈ। ਧਨਤਾ ਦੇ ਯੋਗ ਹਨ ਸਤਿਗੁਰੂ ਸੱਚੇ ਪਾਤਸ਼ਾਹ ਜੀ। ਤੇ ਜਿਹੜਾ ਵੀ ਸਿੱਖ ਗੁਰੂ ਚਰਨਾਂ ਵਿੱਚ ਆ ਜਾਏ ਤੇ ਗੁਰੂ ਸਾਹਿਬ ਜੀ ਉਹਨੂੰ ਸ਼ਾਬਾਸ਼ ਦੇ ਦਿੰਦੇ ਨੇ, ਨਿਹਾਲ ਕਰ ਦਿੰਦੇ ਹਨ। ਆਪਾਂ ਵੀ ਅਰਦਾਸ ਕਰੀਏ, ਮਹਾਰਾਜ ਪਰਦੇਸ ਝਾਗ ਸੌਦੇ ਕਉ ਆਇਆ, ਵਸਤ ਅਨੂਪ ਸੁਣੀ ਲਾਭਾਇਆ। ਮਹਾਰਾਜ ਅਸੀਂ ਵੀ ਆਪ ਜੀ ਦੇ ਪਾਸ ਆਏ ਹਾਂ, ਬਹੁਤ ਜ਼ਿਆਦਾ ਜੂਨਾ ਰੂਪੀ ਬਾਜ਼ਾਰ ਘੁੰਮਿਆ, ਅਸੀਂ ਜਨਮਾਂ ਜਨਮਾਂਤਰਾਂ ਰੂਪੀ ਸ਼ਹਿਰ ਗਾਏ ਹੈ। ਮਹਾਰਾਜ ਦੇਸ਼ਾਂ ਪਰਦੇਸ਼ਾਂ ਦੇ ਵਿੱਚ ਘੁੰਮ ਆਏ ਹਾਂ, ਹੁਣ ਅਸੀਂ ਆਪ ਜੀ ਦੇ ਸ਼ਰਨ ਵਿੱਚ ਆਏ ਹਾਂ ਸੌਦਾ ਲੈਣ ਵਾਸਤੇ। ਪਰਦੇਸ ਝਾਗ ਸੌਦੇ ਕਉ ਆਇਆ, ਜੂਨਾ ਰੂਪੀ ਪਰਦੇਸ਼ਾਂ ਵਿੱਚ ਘੁੰਮ ਕੇ ਅਸੀਂ ਸੌਦਾ ਲੈਣ ਵਾਸਤੇ ਆਏ ਹਾਂ। ਸਤਿਗੁਰੂ ਜੀ ਸਾਨੂੰ ਪਤਾ ਲੱਗਿਆ ਹੈ ਕਿ ਤੇਰੇ ਦਰ ਤੇ ਐਸੀ ਵਸਤੂ ਮਿਲਦੀ ਹੈ ਜੋ ਹੋਰ ਕਿਤੋਂ ਵੀ ਨਹੀਂ ਮਿਲਦੀ ਹੈ। ਉਹ ਵਸਤੂ ਵੀ ਅਨੂਪ ਉਪਮਾ ਤੋਂ ਰਹਿਤ ਹੈ ਤੇ ਸੁਣੀ ਲਾਭਾਇਆ, ਇਹ ਵੀ ਸੁਣਿਆ ਕਿ ਉਹ ਲਾਭਦਾਇਕ ਹੀ ਹੈ, ਕਦੇ ਵੀ ਉਹਦੇ ਨਾਲ ਘਾਟਾ ਨਹੀਂ ਪੈਂਦਾ ਹੈ। ਆਪਾਂ ਕਿਧਰੇ ਸੁਣ ਲਈਏ ਨਾ ਕਿ ਫਲਾਣੇ ਦੇਸ਼ ਦੇ ਵਿੱਚੋਂ ਆਹ ਚੀਜ਼ ਵਧੀਆ ਮਿਲਦੀ ਹੈ, ਬੰਦਾ ਖਰੀਦ ਤਾਂ ਲੈਂਦਾ ਹੈ ਸੁਣ ਕੇ, ਬਾਅਦ ਵਿੱਚ ਜੇ ਘਾਟਾ ਪੈ ਜਾਏ ਤੇ ਬੜਾ ਪਛਤਾਉਂਦਾ ਵੀ ਹੈ। ਦੁਨੀਆ ਦੇ ਵਿੱਚ ਕੀ ਪਤਾ ਹੈ ਕਿਹੋ ਜਿਹੀਆਂ ਚੀਜ਼ਾਂ ਨੇ, ਕੀ ਪਤਾ ਕਦੋਂ ਘਾਟਾ ਪੈ ਜਾਵੇ, ਕੋਈ ਭਰੋਸਾ ਥੋੜ੍ਹੋ ਹੈ। ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਗੁਰੂ ਦਾ ਦਰ ਐਸਾ ਦਰ ਹੈ, ਇੱਥੇ ਇੱਕੋ ਹੀ ਵਸਤੂ ਮਿਲਦੀ ਹੈ ਤੇ ਉਹ ਸਾਰੀਆਂ ਵਸਤੂਆਂ ਦੇ ਬਰਾਬਰ ਹੈ, ਕੋਈ ਵੀ ਉਹਦੇ ਤੁੱਲ ਨਹੀਂ ਹੋ ਸਕਦੀ, ਕਿਉਂਕਿ ਖਜ਼ਾਨੇ ਦੀ ਚਾਬੀ ਹੈ। ਸਾਧ ਸੰਗਤ ਜੀ ਮੈਂ ਇੱਕ ਵਾਰ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਗੁਰੂ ਦੇ ਦਰ ਤੇ ਆ ਕੇ ਬੇਸ਼ੱਕ ਸਿੱਖ ਪੁੱਤ ਵੀ ਮੰਗੇ ਮਿਲੇਗਾ, ਦੁੱਧ ਦੀ ਦਾਤ ਮੰਗੇ ਮਿਲੇਗੀ, ਕਿਸੇ ਨੂੰ ਨੌਕਰੀ ਚਾਹੀਦੀ ਹੈ ਮਿਲ ਜਾਏਗੀ, ਕਿਸੇ ਨੂੰ ਸਰੀਰਕ ਤੰਦਰੁਸਤੀ ਚਾਹੀਦੀ ਹੈ ਗੁਰੂ ਦੇ ਦਰ ਤੋਂ ਮਿਲ ਜਾਏਗੀ। ਪਰ ਜੇ ਅਸੀਂ ਕੱਲੀਆਂ ਚੀਜ਼ਾਂ ਮੰਗਣ ਤੋਂ ਹਟ ਕੇ ਇੱਕ ਗੁਰੂ ਦਾ ਨਾਮ ਹੀ ਮੰਗ ਲਈਏ ਨਾ, ਫਿਰ ਸਾਨੂੰ ਇਕੱਲੀ ਚੀਜ਼ ਮੰਗਣ ਦੀ ਲੋੜ ਨਹੀਂ ਪਵੇਗੀ। ਜਿਵੇਂ ਕਿਸੇ ਦੁਕਾਨ 'ਤੇ ਜਾ ਕੇ ਆਪਾਂ ਕਹੀਏ ਜੀ ਸਾਨੂੰ ਇੱਕ ਗਲਾਸ ਚਾਹੀਦਾ ਹੈ, ਕੋਈ ਭਾਂਡੇ ਦਾ ਨਾਮ ਲਈਏ, ਕਿਸੇ ਵਸਤੂ ਦਾ ਨਾਮ ਲਈਏ, ਮਿਲ ਜਾਵੇਗੀ। ਜੇ ਦੁਕਾਨਦਾਰ ਨੂੰ ਕਹਿ ਦਈਏ ਸਾਨੂੰ ਚਾਬੀ ਦੇ ਦੇ ਦੁਕਾਨ ਦੀ, ਤੇ ਫਿਰ ਕੱਲੀ ਚੀਜ਼ ਮੰਗਣ ਦੀ ਲੋੜ ਤਾਂ ਨਹੀਂ ਨਾ ਪੈਂਦੀ ਹੈ। ਜਿਵੇਂ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਗੁਰੂ ਘਰ ਦੇ ਵਿੱਚ ਸਮਾਨ ਬਣਿਆ ਹੁੰਦਾ, ਭਾਂਡੇ ਆਦਿਕ, ਉਹ ਗੁਰਦੁਆਰਾ ਸਾਹਿਬ ਦੇ ਕਮਰੇ ਵਿੱਚ ਰੱਖੇ ਹੁੰਦੇ ਆ। ਜਦੋਂ ਕਿਸੇ ਦੇ ਘਰ ਪ੍ਰੋਗਰਾਮ ਹੁੰਦਾ ਤੇ ਉਹ ਗੁਰੂ ਘਰ ਦੇ ਭਾਂਡਿਆਂ ਨੂੰ ਵਰਤਣ ਵਾਸਤੇ ਲੈ ਜਾਂਦੇ ਆ। ਤੇ ਉਹ ਜ਼ਿੰਮੇਵਾਰੀ ਜਿਸ ਸਿੰਘ ਦੇ ਕੋਲ ਹੋਵੇ ਉਹਨੂੰ ਆ ਕੇ ਆਪਾਂ ਕਹਿੰਦੇ ਹਾਂ ਕਿ ਜੀ ਸਾਨੂੰ ਇੰਨੇ ਥਾਲ ਚਮਚੇ ਕੌਲੀਆਂ ਚਾਹੀਦੀਆਂ, ਮਿਲ ਜਾਣਗੀਆਂ। ਪਰ ਜੇ ਆਪਾਂ ਚਾਬੀ ਲੈ ਲਈਏ, ਹੁਣ ਕਮਰੇ ਦੀ ਜਦੋਂ ਚਾਬੀ ਮਿਲ ਗਈ ਫਿਰ ਕੱਲੀ ਚੀਜ਼ ਮੰਗਣ ਦੀ ਤਾਂ ਲੋੜ ਨਹੀਂ ਨਾ। ਇਸੇ ਤਰ੍ਹਾਂ ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਕੁੰਜੀ ਜਿਨ ਕੋ ਦਿੱਤੀਆ ਤਿਨਾ ਮਿਲੇ ਭੰਡਾਰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ 'ਚ ਬਚਨ ਆਉਂਦਾ ਹੈ, ਜਿਸ ਕਾ ਗ੍ਰਹਿਓ ਤਿਨ ਦੀਆ ਤਾਲਾ ਕੁੰਜੀ ਗੁਰ ਸਉ ਪਾਈ। ਜਿਸ ਦਾ ਘਰ ਹੈ, ਜਿਸ ਦਾ ਖਜ਼ਾਨਾ ਹੈ, ਉਸ ਨੇ ਇਹਨੂੰ ਤਾਲਾ ਵੀ ਲਾਇਆ ਹੋਇਆ, ਤੇ ਤਾਲੇ ਦੀ ਚਾਬੀ ਕਿਹਦੇ ਕੋਲ ਆ? ਗੁਰੂ ਦੇ ਕੋਲ। ਜਿਸ ਕਾ ਗ੍ਰਹਿਓ ਤਿਨ ਦੀਆ ਤਾਲਾ ਕੁੰਜੀ ਗੁਰ ਸਉ ਪਾਈ। ਗੁਰੂ ਨੂੰ ਸੌਂਪੀ ਹੋਈ ਕੁੰਜੀ, ਤੇ ਗੁਰੂ ਦੇ ਕੋਲੋਂ ਕੁੰਜੀ ਮਿਲਦੀ ਕਿਵੇਂ ਹੈ? ਬਖਸ਼ਿਸ਼ ਦੇ ਨਾਲ। ਕੁੰਜੀ ਜਿਨ ਕੋ ਦਿੱਤੀਆ ਤਿਨਾ ਮਿਲੇ ਭੰਡਾਰ, ਉਹਨਾਂ ਨੂੰ ਫਿਰ ਸਾਰੇ ਭੰਡਾਰੇ ਮਿਲ ਜਾਂਦੇ ਹੈ। ਤਾਂ ਸਤਿਗੁਰੂ ਜੀ ਕਹਿੰਦੇ ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਹਰੀ ਦਾ ਜਸ ਗੁਰੂ ਦੇ ਪਾਸੋਂ ਮੰਗਣਾ ਚਾਹੀਦਾ। ਜਦੋਂ ਨਾਮ ਹੀ ਮੰਗ ਲਵਾਂਗੇ ਫਿਰ ਕੱਲੀ ਚੀਜ਼ ਮੰਗਣ ਦੀ ਲੋੜ ਨਹੀਂ ਪਵੇਗੀ। ਮੁੱਖ ਤੋਂ ਬੋਲਣਾ ਵੀ ਨਹੀਂ ਪਵੇਗਾ ਕਿ ਸਾਨੂੰ ਆਹ ਕੁਝ ਚਾਹੀਦਾ। ਸੂਰਜ ਦੇ ਸਾਹਮਣੇ ਖੜੇ ਹੋ ਕੇ ਕਦੇ ਇਹ ਤਾਂ ਨਹੀਂ ਕਹਿਣਾ ਪੈਂਦਾ ਸੂਰਜ ਸਾਨੂੰ ਧੁੱਪ ਦੇ ਦੇ। ਪਾਣੀ ਵਿੱਚ ਟੁੱਬੀ ਲਾ ਕੇ ਪਾਣੀ ਦੀ ਮਿੰਨਤ ਥੋੜ੍ਹੋ ਕਰੀਦੀ ਹੈ ਕਿ ਪਾਣੀ ਸਾਨੂੰ ਗਿੱਲਾ ਕਰ ਦੇ। ਅੱਗ ਦੇ ਕੋਲ ਜਾ ਕੇ ਅੱਗ ਨੂੰ ਕਹਿਣਾ ਨਹੀਂ ਪੈਂਦਾ ਸਾਨੂੰ ਸੇਕ ਦੇ। ਬਰਫ਼ ਦੇ ਵਿੱਚ ਖੜੇ ਹੋ ਕੇ ਕਹਿਣਾ ਨਹੀਂ ਪੈਂਦਾ ਕਿ ਬਰਫ਼ ਮੈਨੂੰ ਠੰਡਾ ਕਰ ਦੇ। ਫਰਿੱਜ ਦੇ ਵਿੱਚ ਸਬਜ਼ੀ ਰੱਖ ਕੇ ਕਹੀਦਾ ਥੋੜ੍ਹਾ ਕਿ ਇਹਨੂੰ ਠੰਡਾ ਕਰਦੇ ਹੀ ਹੁਣ। ਉਹਦਾ ਸੁਭਾਅ ਹੈ, ਅੱਗ ਦਾ ਸੁਭਾਅ ਹੈ ਗਰਮੀ ਦੇਣੀ, ਸੂਰਜ ਦਾ ਸੁਭਾਅ ਹੈ ਧੁੱਪ ਦੇਣੀ।
ਪਾਣੀ ਦਾ ਸੁਭਾਅ ਇਹਨੇ ਗਿੱਲਾ ਕਰ ਹੀ ਦੇਣਾ ਹੈ। ਇਸੇ ਤਰ੍ਹਾਂ ਗੁਰੂ ਦਾ ਸੁਭਾਅ ਸੁੱਖ ਦੇਣੇ। ਗੁਰੂ ਦੀ ਸ਼ਰਨ ਵਿੱਚ ਕੋਈ ਸਿੱਖ ਭਾਵਨਾ ਨਾਲ ਆ ਜਾਏ, ਸਾਰੇ ਸੁੱਖ ਸੁਤੇ ਸਿੱਧੀ ਮਿਲ ਜਾਂਦੇ ਨੇ। ਇਸ ਕਰਕੇ ਭਾਈ ਐਸਾ ਗੁਰੂ ਹੈ ਜਿਨ੍ਹਾਂ ਦੇ ਉੱਪਰ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਉਹਨਾਂ ਨੂੰ ਸਾਰੇ ਭੰਡਾਰੇ ਦੀ ਪ੍ਰਾਪਤੀ ਹੋ ਜਾਂਦੀ ਹੈ। ਜਨ ਨਾਨਕ ਗੁਰ ਤਿੰਨੀ ਪਾਇਆ। ਐਸਾ ਗੁਰੂ ਮਹਾਰਾਜ ਕਿਵੇਂ ਪ੍ਰਾਪਤ ਹੁੰਦਾ ਹੈ? ਜਨ ਨਾਨਕ ਗੁਰ ਤਿਨੀ ਪਾਇਆ। ਉਹਨਾਂ ਸਿੱਖਾਂ ਨੇ ਐਸੇ ਗੁਰੂ ਨੂੰ ਪ੍ਰਾਪਤ ਕੀਤਾ ਹੈ। ਕਿਹਨਾਂ ਨੇ? ਜਿਨ ਧੁਰ ਲਿਖਤ ਲਿਲਾਟ ਲਿਖਾਸੇ। ਜਿਨ੍ਹਾਂ ਨੂੰ ਧੁਰੋਂ ਹੀ ਇਸ ਸਰਮਾਏ ਦੀ ਪ੍ਰਾਪਤੀ ਦਾ ਲੇਖ ਮਸਤਕ ਤੇ ਲਿਖਿਆ ਹੋਇਆ ਨਾ, ਜਿਨ੍ਹਾਂ ਨੂੰ ਧੁਰੋਂ ਹੀ ਪ੍ਰਮਾਤਮਾ ਨੇ ਬਖਸ਼ਿਸ਼ ਕਰਕੇ ਭੇਜਿਆ ਹੈ, ਉਹੀ ਇਸ ਸਾਧ ਸੰਗਤ ਜੀ ਗੁਰੂ ਨੂੰ ਪ੍ਰਾਪਤ ਕਰਦੇ ਹਨ। ਨਹੀਂ ਤਾਂ ਬਹੁਤ ਭਾਗਾਂ ਤੋਂ ਹੀ ਨੇ ਗੁਰੂ ਤੋਂ ਬਿਨਾਂ ਭਟਕਦੇ ਹੋਏ ਨਜ਼ਰੀ ਪੈਂਦੇ ਨੇ। ਉਹ ਵੀ ਮਹਾਰਾਜ ਕਹਿੰਦੇ ਭਾਈ ਪਛਤਾਉਣ ਨਾ, ਮਨ ਵਿੱਚ ਗਿਲਾ ਨਾ ਕਰਨ ਕਿ ਸਾਡੇ ਤਾਂ ਮਾੜੇ ਹੀ ਲੇਖ ਪ੍ਰਮਾਤਮਾ ਨੇ ਲਿਖੇ ਆ ਅਤੇ ਅਸੀਂ ਕਿਵੇਂ ਹੁਣ ਗੁਰੂ ਨੂੰ ਪ੍ਰਾਪਤ ਕਰ ਸਕਾਂਗੇ। ਜਿਸ ਪ੍ਰਮਾਤਮਾ ਨੇ ਲੇਖ ਲਿਖੇ ਹੈ ਨਾ, ਉਹ ਇਹਨਾਂ ਨੂੰ ਮੇਟ ਵੀ ਸਕਦਾ ਹੈ। ਗੁਰੂ ਦੇ ਦਰ 'ਤੇ ਆ ਕੇ ਮਿਹਨਤ ਤਰਲਾ ਕਰੀਏ, ਸਤਿਗੁਰੂ ਜੀ ਮਸਤਕ ਦੇ ਪੁੱਠੇ ਲੇਖ ਸਿੱਧੇ ਕਰ ਦਿਓ, ਗੁਰੂ ਸਾਹਿਬ ਜੀ ਕਰ ਦਿੰਦੇ ਨੇ। ਕਿਉਂਕਿ ਉੱਥੇ ਵੀ ਗੁਰੂ ਨੇ ਲੇਖ ਲਿਖੇ ਸੀ, ਇੱਥੇ ਵੀ ਗੁਰੂ ਸਾਹਿਬ ਜੀ ਉਹਨਾਂ ਨੂੰ ਬਦਲ ਸਕਦੇ ਨੇ, ਕਿਉਂਕਿ ਗੁਰੂ ਦੇ ਕੋਲ ਅਧਿਕਾਰ ਹੈ। ਆਪਣੇ ਮਸਤਕ ਨੂੰ ਗੁਰੂ ਦੇ ਚਰਨਾਂ 'ਤੇ ਰੱਖ ਕੇ ਅਰਦਾਸ ਕਰ ਦਈਏ, ਗੁਰੂ ਸਾਹਿਬ ਜੀ ਮਸਤਕ ਦੇ ਲੇਖ ਵੀ ਬਦਲ ਦਿੰਦੇ ਹਨ। ਜਿਨ੍ਹਾਂ ਨੂੰ ਧੁਰੋਂ ਹੀ ਇਸ ਬਖਸ਼ਿਸ਼ ਦਾ ਲੇਖ ਪ੍ਰਾਪਤ ਹੋਇਆ, ਉਹ ਭਾਈ ਗੁਰੂ ਨੂੰ ਪ੍ਰਾਪਤ ਕਰਦੇ ਹਨ। ਇਹ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ ਜੀ। ਜੋ ਸ਼ਲੋਕ ਦੇ ਅੰਦਰ ਵਿਚਾਰ ਆਵੇਗੀ ਆਪਾਂ ਅਗਲੇ ਦੀਵਾਨਾਂ ਅੰਦਰ ਸਰਵਣ ਕਰਾਂਗੇ ਜੀ। ਧੰਨ ਧੰਨ ਵਣਜਾਰਾ ਵਣਜ ਹੈ, ਗੁਰ ਸਾਹੋ ਸਾਬਾਸੇ। ਸਾਬਾਸੇ। ਜਨ ਨਾਨਕ ਗੁਰ ਤਿਨੀ ਪਾਇਆ। ਜਿਨ ਧੁਰ ਲਿਖਤ ਲਿਲਾਟ ਲਿਖਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ। ਸ੍ਰੀ ਵਾਹਿ ਗੁਰੂ ਜੀ, ਵਾਹਿ ਗੁਰੂ ਜੀ। ਡੰਡੋਤ ਬੰਦਨ ਇੱਕ ਵਾਰ, ਸਰਬ ਕਲਾ ਸਮਰਥ
ढोलन ते रखो प्रभु, नानक दे कर हाथ। हे गोबिंदु हे गोबिंदु हे गोपाल, हे दयाल लाल, प्राणनाथ अनाथ सखे, दीन दर्द निवार। हे समर्थ अगम पूरन, मोहे मया तहार। अंधकूप महापयान, नानक पारी दास तेरे की बेनती कर परगास। दास तेरे की बेनती कर परगास। दास तेरे की बेनती कर परगास। तुमरी कृपा ते पार ब्रह्म, तुमरी कृपा ते पार ब्रह्म, दोखन को नास। दास तेरे की बेनती कर परगास। दास तेरे की बेनती कर परगास। शरण कमल का आसरा, प्रभु पुरख गुणतास। शरण कमल का आसरा, प्रभु पुरख गुणतास। दास तेरे की बेनती कर परगास। दास तेरे की बेनती कर परगास। तुमरी कृपा ते पार ब्रह्म है, तुमरी कृपा ते पार ब्रह्म है, दोखन को नास। दास तेरे की बेनती कर परगास। दास तेरे की बेनती कर परगास। कीर्तन नाम सिमरत रहो, जब लग कट सांस। कीर्तन नाम सिमरत रहो, जब लग
कट सास दास तेरे की बेनती कर परगास दास तेरे की बेनती कर परगास तुमरी कृपा ते वार तुमरी कृपा ते वार दो कन को नास दास तेरे की बेनती कर परगास दास तेरे की बेनती कर परगास मात पिता बंधप तू है तू सर्व निवास मात पिता बंधप तू है तू सर्व निवास दास तेरे की बेनती कर परगास दास तेरे की बेनती कर परगास तुमरी कृपा ते पार ब्रह्म तुमरी कृपा ते पार ब्रह्म दो खन को नास दास तेरे की बेनती कर परगास नानक प्रभ शरणागति जाको निर्मल जास नानक प्रभ शरणागति जाको निर्मल जास दास तेरे की बेनती कर परगास दास तेरे की बेनती कर परगास तुमरी कृपा ते पार ब्रह्म तुमरी कृपा ते पार ब्रह्म दो खन को नास दास तेरे की बेनती कर परगास दास तेरे की बेनती कर परगास दास तेरे की बेनती कर परगास रित कर परगास रित कर परगास लाग गले सुन बेनती मेरी लाग गले
ਸੁਨ ਬੇਨਤੀ ਮੇਰੀ। ਲਾਗ ਗਲੇ ਸੁਨ ਬੇਨਤੀ ਮੇਰੀ। ਕਰਵਤ ਭਲਾ ਨਾ ਕਰਵਟ ਤੇਰੀ। ਕਰਵਤ ਭਲਾ ਨਾ ਕਰਵਟ ਤੇਰੀ। ਲਾਗ ਗਲੇ ਸੁਨ ਬੇਨਤੀ ਮੇਰੀ। ਲਾਗ ਗਲੇ ਹੋ ਵਾਰੀ ਮੁਖ ਫੇਰ ਪਿਆਰੀ। ਹੋ ਵਾਰੀ ਮੁਖ ਫੇਰ ਪਿਆਰੀ। ਕਰਵਟ ਦੇ ਮੁਕੋ ਕਾਹੇ ਕੁਮਾਰੀ। ਕਰਵਟ ਦੇ ਮੁਕੋ ਕਾਹੇ ਕੁਮਾਰੀ। ਕਾਹੇ ਕੁਮਾਰੀ। ਲਾਗ ਗਲੇ ਸੁਨ ਬੇਨਤੀ ਮੇਰੀ। ਲਾਗ ਗਲੇ ਸੁਨ ਬੇਨਤੀ ਮੇਰੀ। ਕਰਵਟ ਭਲਾ ਨਾ ਕਰਵਟ ਤੇਰੀ। ਕਰਵਟ ਭਲਾ ਨਾ ਕਰਵਟ ਤੇਰੀ। ਲਾਗ ਗਲੇ ਸੁਨ ਬੇਨਤੀ ਮੇਰੀ। ਲਾਗ ਗਲੇ ਜੋ ਤਨ ਚੀਰੇ ਅੰਗ ਨ ਮਾਰੋ। ਜੋ ਤਨ ਚੀਰੇ ਅੰਗ ਨ ਮਾਰੋ। ਪਿੰਡ ਪਰੇ ਤੋਂ ਪ੍ਰੀਤ ਨਾ ਪਿੰਡ ਪਰੇ ਤੋਂ ਪ੍ਰੀਤ ਨਾ ਪ੍ਰੀਤ ਨਾ ਤੋਰੋ। ਲਾਗ ਗਲੇ ਸੁਨ ਬੇਨਤੀ ਮੇਰੀ। ਲਾਗ ਗਲੇ ਸੁਨ ਬੇਨਤੀ ਮੇਰੀ। ਕਰਵਟ ਭਲਾ ਨਾ ਕਰਵਟ ਤੇਰੀ। ਕਰਵਟ ਭਲਾ ਨਾ ਕਰਵਟ ਤੇਰੀ। ਲਾਗ
हम तुम बीच पयो नहीं कोई, हम तुम बीच पयो नहीं कोई, तुम सुपंत नार हम सोई, तुम सुपंत नार हम सोई, कहत कबीर सुनो रे लाई, कहत कबीर सुनो रे लाई, अब तुम्हारी प्रतीत नहाई, अब तुम्हारी प्रतीत नहाई, प्रतीत न होई, लग गले सुन बेनती मेरी, लग गले सुन बेनती मेरी, करवट भरा ना करवट तेरी, करवट भरा ना करवट तेरी, लाग गले सुन बेनती मेरी, लाग गले सुन बेनती मेरी, लाग गले सुन बेनती मेरी, लाग गले सुन बेनती मेरी। हो कुर्बान जाई तेरे नावे, हो कुर्बान जाई तेरे नावे, हो कुर्बान जाई तेरे नावे, जिसनो बगस ले मेरे प्यारे, जिसनो बगस ले मेरे प्यारे, सो जस तेरा गावे, सो जस तेरा गावे, हो कुर्बान जाई तेरे नावे, हो कुर्बान जाई तेरे नावे, सतनाम वाहिगुरु, सतनाम वाहिगुरु, सतनाम वाहिगुरु, सतनाम वाहिगुरु, सतनाम वाहिगुरु, सतनाम वाहिगुरु, वाहिगुरु वाहिगुरु।
ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ ਓ ਕੁਰਬਾਨ ਜਾਈ ਤੇਰੇ ਨਾਮ ਓ ਕੁਰਬਾਨ ਜਾਈ ਤੇਰੇ ਨਾਮ ਜਿਸਨੂੰ ਬਗਸ ਲੈ ਪਿਆਰੇ ਜਿਸਨੂੰ ਬਗਸ ਲੈ ਪਿਆਰੇ ਸੋ ਜਸ ਤੇਰਾ ਗਾਵੇ ਸੋ ਜਸ ਤੇਰਾ ਗਾਵੇ ਓ ਕੁਰਬਾਨ ਜਾਈ ਤੇਰੇ ਨਾਮ ਹਰ ਮਨ ਤਨ ਵਸੀਆ ਸੋਈ ਜੈ ਜੈਕਾਰ ਕਰੇ ਸਭ ਕੋਈ ਹਰ ਮਨ ਤਨ ਵਸੀਆ ਸੋਈ ਜੈ ਜੈਕਾਰ ਕਰੇ ਸਭ ਕੋਈ ਜੈ ਜੈਕਾਰ ਕਰੇ ਸਭ ਕੋਈ ਜੈ ਜੈਕਾਰ ਕਰੇ ਸਭ ਕੋਈ ਓ ਕੁਰਬਾਨ ਜਾਈ ਤੇਰੇ ਨਾਮ ਓ ਕੁਰਬਾਨ ਜਾਈ ਤੇਰੇ ਨਾਮ ਜਿਸਨੂੰ ਬਗਸ ਲੈ ਮੇਰੇ ਪਿਆਰੇ ਜਿਸਨੂੰ ਬਗਸ ਲੈ ਮੇਰੇ ਪਿਆਰੇ ਸੋ ਜਸ ਤੇਰਾ ਗਾਵੇ ਸੋ ਜਸ ਤੇਰਾ ਗਾਵੇ ਓ ਕੁਰਬਾਨ ਜਾਈ ਤੇਰੇ ਨਾਮ ਗੁਰਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨ ਜਾਈ ਗੁਰਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨ ਜਾਈ ਤਾਂ ਕੀ ਕੀਮਤ ਕਹੀ ਨ ਜਾਈ ਤਾਂ ਕੀ ਕੀਮਤ ਕਹੀ ਨ ਜਾਈ ਓ ਕੁਰਬਾਨ
ਜਾਈ ਤੇਰੇ ਨਾਵੇਂ ਉਹ ਕੁਰਬਾਨ ਜਾਈ ਤੇਰੇ ਨਾਵੇਂ ਜਿਸਨੂੰ ਬਖਸ਼ ਲੈ ਮੇਰੇ ਪਿਆਰੇ ਜਿਸਨੂੰ ਬਖਸ਼ ਲੈ ਮੇਰੇ ਪਿਆਰੇ ਸੋ ਜਸ ਤੇਰਾ ਗਾਵੇ ਸੋ ਜਸ ਤੇਰਾ ਗਾਵੇ ਉਹ ਕੁਰਬਾਨ ਜਾਈ ਤੇਰੇ ਨਾਵੇਂ ਤੂੰ ਪਰੋਸਮੀ ਮੇਰਾ ਸੰਤਾ ਪਰਵਾਸਾ ਤੇਰਾ ਤੂੰ ਪਰੋਸਮੀ ਮੇਰਾ ਸੰਤਾ ਪਰਵਾਸਾ ਤੇਰਾ ਨਾਨਕ ਪ੍ਰਭ ਸਰਨਾਈ ਮੁਖ ਨਿੰਦਕ ਕੇ ਸਰਾਈ ਨਾਨਕ ਪ੍ਰਭ ਸਰਨਾਈ ਮੁਖ ਨਿੰਦਕ ਕੇ ਸਰਾਈ ਮੁਖ ਨਿੰਦਕ ਕੇ ਸਰਾਈ ਮੁਖ ਨਿੰਦਕ ਕੇ ਸਰਾਈ ਉਹ ਕੁਰਬਾਨ ਜਾਈ ਤੇਰੇ ਨਾਵੇਂ ਉਹ ਕੁਰਬਾਨ ਜਾਈ ਤੇਰੇ ਨਾਵੇਂ ਜਿਸਨੂੰ ਬਖਸ਼ ਲੈ ਮੇਰੇ ਪਿਆਰੇ ਜਿਸਨੂੰ ਬਖਸ਼ ਲੈ ਮੇਰੇ ਪਿਆਰੇ ਸੋ ਜਸ ਤੇਰਾ ਗਾਵੇ ਸੋ ਜਸ ਤੇਰਾ ਗਾਵੇ ਉਹ ਕੁਰਬਾਨ ਜਾਈ ਤੇਰੇ ਨਾਵੇਂ ਉਹ ਕੁਰਬਾਨ ਜਾਈ ਤੇਰੇ ਨਾਵੇਂ ਜਾਈ ਤੇਰੇ ਨਾਵੇਂ ਜਾਈ ਤੇਰੇ ਨਾਵੇਂ जो हर का प्यारा सो सबना का प्यारा जो हर का प्यारा सो सबना का प्यारा और केती सक सक आवे जावे और केती सक सक आवे जावे
सबना का प्यारा। जो हर का प्यारा सो सबना का प्यारा। और केती चख चख आवे जावे। और केती चख चख आवे जावे। जो हर का प्यारा सो सबना का प्यारा। जो हर का प्यारा सो सबना का प्यारा। आपे कृपाल होवे हर स्वामी। आपे कृपाल होवे हर स्वामी। ता अपना नाम हर आप जपावे। ता अपना नाम हर आप जपावे। जो हर का प्यारा सो सबना का प्यारा। जो हर का प्यारा सो सबना का प्यारा। और केती चख चख आवे जावे। और केती चख चख आवे जावे। जो हर का प्यारा सो सबना का प्यारा। जो हर का प्यारा सो सबना का प्यारा। आपे सतगुर मेल सुख देवे। आपे सतगुर मेरे सुख देवे। अपना सेवक आप हर पावे। अपना सेवक आप हर पावे। जो हर का प्यारा सो सबना का प्यारा। जो हर का प्यारा सो सबना का प्यारा। और केती चख चख
ਕੀਤੀ ਚਖ ਚਖ ਆਵੇ ਜਾਵੇ ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ अपनी सेवा की ਆਪ ਪੈਚ रखे अपनी सेवा की ਆਪ ਪੈਚ ਰੱਖੇ अपनिया भगता की पैरी पावे अपनिया भगता की पैरी पावे जो हर का प्यारा सो सबना का प्यारा जो हर का प्यारा सो सबना का प्यारा और केती ਚਖ ਚਖ आवे जावे और केती ਚਖ आवे ਜਾਵੇ जो हर का प्यारा सो सबना का प्यारा जो हर का प्यारा सो सबना का प्यारा धर्म राय है हर का किया धर्म राय है हर का किया हर जन सेवक हर जन सेवक नेन आवे जो हर का प्यारा सो सबना का प्यारा जो हर का प्यारा सो सबना का प्यारा और केती ਚਖ ਚਖ आवे जावे और केती ਚਖ आवे जावे जो हर का प्यारा सो सबना का प्यारा सो सबना का प्यारा सो सबना का प्यारा
मेरा मात पिता हर राया, मेरा मात पिता हर राया। मेरा मात पिता हर राया, मेरा मात पिता राया। कर कृपा प्रतिपालन लागा, कर कृपा प्रतिपालन लागा। करी तेरा कराया, माते पिता हर राया, मेरा मात पिता हर राया। सोई कराए जो तुझ पावे, सोई कराए जो तुझ पावे। मोए सियाणप कछु न आवे, मोए सियाणप कछु न आवे। हम वर्ग तो सरनाही, हम वर्ग तो सरनाही। प्रभु आपे पैज रखाई, आपे पैज रखाई। मेरा मात पिता हर राया, मेरा मात पिता हर राया। कर कृपा प्रतिपालन लागा, कर कृपा प्रतिपालन लागा। करी तेरा कराया, करी तेरा कराया। मेरा मात पिता हर राया, मेरा मात पिता हर राया। जीजत तेरे तारे, प्रभ डोरी हाथ तुम्हारे। जीजत तेरे तारे, प्रभ डोरी हाथ तुम्हारे। जे करावे सो करना, नानक दास तेरी सरना। नानक दास तेरी सरना। मेरा मात पिता हर राया, मेरा मात पिता हर राया। मेरा मात
ਹਰਿ ਰਾਇਆ ਮੇਰਾ ਮਾਤ ਪਿਤਾ ਹਰਿ ਰਾਇਆ ਮਾਤ ਪਿਤਾ ਹਰਿ ਰਾਇਆ ਮਾਤ ਪਿਤਾ ਹਰਿ ਰਾਇਆ ਰਾਮਕਰੀ ਮਹਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੇ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾ ਪਾਇਆ ਸਹਿਜ ਸਤੀ ਮਨ ਵਜਿਆ ਵਾਦਾਈਆਂ ਰਗ ਰਤਨ ਪਰਵਾਰ ਭਰੀ ਸ਼ਬਦ ਗਾਵਣ ਆਇਆ ਸਬਦੋ ਤਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ ਕਹਿ ਨਾਨਕ ਆਨੰਦ ਅਨੰਦ ਹੁਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ ਹਰ ਨਾਲ ਰੋ ਤੂੰ ਮਨ ਮੇਰੇ ਦੁੱਖ ਦੁਖ ਸਭ ਵਿਸਾਰਣਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ ਸਭਨਾ ਗਲਾਂ ਸਮਰਥ ਸੁਆਮੀ ਸੋਖਿਆ ਸੋਖਿਆ ਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਸੁਪਾਵੇ ਸਦਾ ਸਿਵ ਸਦਾ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਕਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ ਸੱਚਾ ਨਾਮ ਮੇਰਾ ਆਧਾਰ ਆਧਾਰ ਸੱਚ ਨਾਮ ਆਧਾਰ ਮੇਰਾ ਜਿਨ ਭੁਖਾ ਸਭ ਗਵਾਈਆਂ ਕਰ ਸਾਤ ਸੁਕਰੇ ਵਸਿਆ ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰ ਵਿਟੋ ਜਿਸ ਦਿਆ ਆਏ ਵਡਿਆਈਆਂ ਕਹਿ ਨਾਨਕ ਸੁਣੋ ਸੰਤੋ ਸਭ ਕਰੋ ਪਿਆਰੋ ਸੱਚਾ ਨਾਮ ਮੇਰਾ ਆਧਾਰ ਵਾਜੇ ਵਾਜੇ ਪੰਜ ਸਬਦ ਘਰ ਸਬਾਗ ਘਰ ਸਭਾਗਿਆ ਸਬਦ ਵਾਜੇ ਕੱਲਾ ਜਿਤ ਕਰਤਾਰਿਆ ਪੰਜ ਤੂਤ ਵਾਸੇ ਕੀਤੇ ਕਾਲ ਕਾਲ ਕੰਟਕ ਮਾਰਿਆ ਗੁਰ ਕਰਮ ਪਾਇਆ ਤੂੰ ਜਿਨ ਕੋ ਸੇ ਨਾਮ ਹਰ ਕੇ ਲਾਗੇ ਕਹਿ ਨਾਨਕ ਤੈਸ ਹੋਵਾ ਤਿਤ ਘਰ ਅਨਹਦ ਵਾਜੇ ਅਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪਏ ਸਰਸੇ ਕੋਰੇ ਗੁਰ ਕੇ ਜਾਣੀ ਸੁਣੇ ਪੁਲਿਤ ਕਹਤੇ ਪਵਿ ਸਤਿਗੁਰ ਕਿਆ ਭਰਪੂਰੇ ਬਿਨਵੰਤ ਨਾਨਕ ਗੁਰ ਚਾਰਨ ਲਾਗੇ ਵਾਜੇ ਅਨਹਦ ਤੁਰੇ ਸ਼ਲੋਕ ਪਵਨ ਗੁਰੂ ਬਾਣੀ ਪਿਤਾ ਮਾਤਾ ਧਰਤ ਮਹਾਲ ਦਿਵਸ ਰਾਤ ਦਾਈ ਦਇਆ ਖੇਲੇ ਸਗਲ ਜਗਾਤ ਸੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਜੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮੁਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਜਿਨੀ ਨਾਮ ਧਿਆਇਆ ਗਏ ਮੁਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਇਨਿਕ ਸੇਵਾ ਪ੍ਰਵਾਨ ਪੁਰਸ਼ ਦੀ ਖੇਮਾ ਫਤਿਹ ਬੁਲਾਓ ਜੀ ਸਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਰੀ ਕਿਰਪਾ ਮੈਂ ਕੋਏ ਨ ਜਾਣੈ ਤੁਮਰਾ
ਸਗਲ ਸਮਗਰੀ ਤੁਮਰੈ ਸੂਤਰ ਤਾਰੀ ਤੁਮਰੀ ਮਿਤ ਤੁਮ ਹੀ ਜਾਨੀ ਨਾਨਕ ਦਾਸ। ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ। ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਵਤੀ ਜੀ ਸਹਾਇ ਵਾਰ। ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਏ। ਅਰਜਨ ਹਰ ਗੋਬਿੰਦਨੋ ਸਿਮਰਾਓ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੀਐ ਘਰ ਨਉ ਨਿਧਾਵੈ ਤਾਏ। ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ। ਦੇਗ ਚਲਾਈ ਤੇਗ ਵਾਹੀ ਦੇਖ ਕੇ ਅਨ ਡਿਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ ਤਿਨਾਂ ਪੁਰਾਤਨ ਅਤੇ ਵਰਤਮਾਨ ਸਮੇਂ ਦੇ ਸਰਬੱਤ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤੇ ਆਵੇ। ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸ਼ਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਾ ਟਲ। ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਤ ਦਾ ਰਾਖਾ। ਵਾਹਿਗੁਰੂ ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸਮੂਹ ਗੁਰਦੁਆਰਿਆਂ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ। ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਨ ਨਿਤਾਣਿਆਂ ਦੇ ਤਾਨ ਨਿਓਟਿਆਂ ਦੀ ਓਟ ਸੱਚੇ ਪਿਤਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਕੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ ਦਾਤਾਰ ਪਿਤਾ ਜੀਓ। ਆਪ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿਖੇ ਹਫ਼ਤਾਵਰੀ ਸੁੰਦਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਅੰਦਰ ਅੰਮ੍ਰਿਤਮਈ ਗੁਰਬਾਣੀ ਦੇ ਕੀਰਤਨ ਕਥਾ ਵਿਚਾਰਾਂ ਹੋਈਆਂ। ਸੱਚੇ ਪਾਤਸ਼ਾਹ ਜੀਓ ਆਰੰਭਤਾ ਤੋਂ ਲੈ ਕੇ ਸੰਪੂਰਨਤਾ ਤੱਕ ਹੋਈਆਂ ਬੇਅੰਤ ਭੁੱਲਾਂ ਦੀ ਆਪ ਜੀ ਮੁਆਫੀ ਬਖਸ਼ਿਸ਼ ਕਰੋ ਜੀ। ਅੱਗੇ ਤੋਂ ਆਪ ਜੀ ਨੇ ਸੁਮੱਤ ਬਖਸ਼ਿਸ਼ ਕਰਨੀ ਜੀ। ਸ਼ਰਧਾ ਭਾਵਨਾ ਭੈ ਅਦਬ ਸਤਿਕਾਰ ਸਹਿਤ ਸਮੁੱਚੀ ਸੇਵਾ ਨਿਭਾਉਣ ਦਾ ਆਪ ਜੀ ਨੇ ਬਲ ਉਦਮ ਬਖਸ਼ਿਸ਼ ਕਰਨਾ ਜੀ। ਪੜ੍ਹੀ ਸੁਣੀ ਬਾਣੀ ਦਾ ਭਾਵ ਸੇਵਾ ਦਾ ਫਲ ਦਾਰਾਈ ਸੰਗਤ ਦੇ ਹਿਰਦੇ ਵਿੱਚ ਵਸਾਉਣਾ। ਵੱਧ ਤੋਂ ਵੱਧ ਗੁਰਬਾਣੀ ਪੜ੍ਹਨ ਸੁਣਨ ਵਿਚਾਰਨ ਅਤੇ ਕੰਠ ਕਰਨ ਦੀ ਬਲ ਬੁੱਧੀ ਬਖਸ਼ਿਸ਼ ਕਰਨੀ। ਸੱਚੇ ਪਾਤਸ਼ਾਹ ਜੀਓ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਦਰ 'ਤੇ ਪ੍ਰਵਾਨ ਕਰਨੀਆਂ ਜੀ। ਕਦਮ ਕਦਮ ਲੇਖੇ ਲਾਉਣੇ ਭੇਟਾਵਾਂ ਦਰ 'ਤੇ ਪ੍ਰਵਾਨ ਕਰਨੀਆਂ। ਬਾਣੀ ਬਾਣੇ ਨਾਲ ਪ੍ਰੇਮ ਪਿਆਰ ਬਖਸ਼ਿਸ਼ ਕਰਨਾ। ਸੱਚੇ ਪਾਤਸ਼ਾਹ ਜੀ ਆਪ ਜੀ ਕੇ ਚਰਨ ਕਮਲਾਂ ਪਾਸ ਵੀਰ ਸਿੰਘ ਭਸੀਨ ਦੇ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਦੇ ਪਰਿਵਾਰ ਵੱਲੋਂ ਅਰਦਾਸ ਹੈ ਜੀ। ਨੀਲਮ ਵਡੇਰਾ ਵੱਲੋਂ ਸੁੱਖ ਸ਼ਾਂਤੀ ਦੀ ਅਰਦਾਸ ਹੈ ਜੀ। ਜੋਤ ਸਿੰਘ ਵੱਲੋਂ ਤੰਦਰੁਸਤੀ ਦੀ ਅਰਦਾਸ ਹੈ ਜੀ। ਸੋਪ੍ਰੀਤ ਕੌਰ ਤੇ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਮਲਹਾਰੀ ਫੈਮਿਲੀ ਵੱਲੋਂ ਅਰਦਾਸ ਬੇਨਤੀ। ਮਹਾਰਾਜ ਆਪ ਜੀ ਨੇ ਕਿਰਪਾ ਕਰਨੀ ਸੇਵਕਾਂ ਦੀਆਂ ਮਨ ਦੀਆਂ ਇੱਛਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ। ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ ਜੀ। ਅੱਜ ਦੇ ਲੰਗਰਾਂ ਦੀ ਸੇਵਾ ਨਵੀ ਅਗਮ ਸਿਮਰਤ ਸਬੀਰ ਇਹਨਾਂ ਬੱਚਿਆਂ ਵੱਲੋਂ ਆਪਣੇ ਦਾਦਾ ਦਾਦੀ ਦੀ ਯਾਦ ਵਿੱਚ ਕੀਤੀ ਹੈ। ਸੱਚੇ ਪਾਤਸ਼ਾਹ ਜੀਓ ਕੀਤੀ ਹੋਈ ਸੇਵਾ ਆਪ ਜੀ ਨੇ ਲੇਖੇ ਲਾਉਣੀ ਜੀ। ਦਰੋਂ ਕਰੋਂ ਗੁਰਸਿੱਖੀ ਜੀਵਨ ਨਾਮ ਦੀ ਦਾਤ ਬਖਸ਼ਿਸ਼ ਕਰਨੀ। ਸੱਚੇ ਪਾਤਸ਼ਾਹ ਜੀਓ ਘਰ ਵਿੱਚ ਸੁੱਖ ਸ਼ਾਂਤੀ ਬਖਸ਼ਿਸ਼ ਕਰਨੀ।
ਹੋਰ ਜੋ ਮਾਈ ਭਾਈ ਤਿਲ ਫੁੱਲ ਭੇਟਾਵਾਂ ਲੈ ਕੇ ਹਾਜ਼ਰ ਹੋਏ ਹਨ, ਨਾਮ ਤੇ ਸ਼ਾਮਾਂ ਆਪ ਜੀ ਜਾਣਦੇ ਹੋ। ਸਭਨਾਂ ਦੀਆਂ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ ਸੱਚੇ ਪਾਤਸ਼ਾਹ ਜੀਓ। ਆਪ ਜੀ ਦੀ ਪਵਿੱਤਰ ਹਜ਼ੂਰੀ ਵਿਖੇ ਪੰਚਾਮ੍ਰਿਤ ਕੜਾਹ ਪ੍ਰਸ਼ਾਦ ਕੀ ਦੇਗ ਸਜਾ ਕਰਕੇ ਹਾਜ਼ਰ ਕੀਤੀ ਹੈ ਜੀ। ਦੇਗ ਸਜਾਉਂਦਿਆਂ ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮੁਆਫੀ ਬਖਸ਼ੋ। ਆਪ ਜੀ ਕਿਰਪਾ ਕਰੋ ਕਰੀ ਪਾਕਸਲ ਸੋਚ ਪਵਿੱਤਰਾ ਹੁਣ ਲਾਭੋ ਭੋਗ ਹਰ ਰਾਏ। ਕੜਾਹ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ ਜੀ। ਜੋ ਜੀਵ ਛਕੇ ਪਵਿੱਤਰ ਆਪ ਜੀ ਦਾ ਨਾਮ, ਸਤਨਾਮ ਸ੍ਰੀ ਵਾਹਿਗੁਰੂ ਜਪੇ ਜੀ। ਕਿਰਪਾ ਕਰੋ ਮਹਾਰਾਜ ਦਾਰਾਈ ਸੰਗਤ ਨੂੰ ਪਵਿੱਤਰ ਮੁਖ ਵਾਕ ਸੁਣਾ ਕੇ ਕਿਰਤਾਰਥ ਕਰੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈ ਅਕਾਲ ਕੀ ਤਵੇ ਚਲਾਇਓ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੇ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾ। ਜੋ ਪ੍ਰਭ ਕੋ ਮਿਲਿਓ ਚਹੈ ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ ਖੁਆਰ ਹੋਏ ਸਭ ਮਿਲੈਗੇ। ਬਚੈ ਸ਼ਰਨ ਜੋ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੋ ਹਮਰੀ ਬਿਦ ਹੋਤੀ ਮੇਰੇ ਸਤਿਗੁਰਾ। ਸਾ ਬਿਦ ਤੁਮ ਹਰ ਜਾਨ ਹੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ। ਜਿਤ ਮਿਲਿਐ ਚੂਕੇ ਸਭ ਸੋਗ ਸੰਤਾਪੇ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ। ਹੋਵੈ ਸਿਫਤ ਖਸਮ ਦੇ ਨੂਰ ਅਰਸੋ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂਦੈ। ਜਿਸ ਪਾਸ ਬੈਠਿਆ ਸੋਹੀਐ ਸਭਨਾਂ ਦਾ ਵੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪੰਜਵਾ। ਰਹਿਣ ਨਾ ਪਾਵਹਿ ਸੁਰ ਨਰ ਦੇਵਾ। ਊਠ ਸਿਧਾਰੇ ਕਰ ਮੁਨ ਜਨ ਸੇਵਾ। ਰਹਿਣ ਨਾ ਪਾਵਹਿ ਸੁਰ ਨਰ ਦੇਵਾ। ਊਠ ਸਿਧਾਰੇ ਕਰ ਮੁਨ ਜਨ ਸੇਵਾ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ। ਸਾਧ ਸੰਗ ਤਿਨੀ ਦਰਸ਼ਨ ਪਾਇਆ। ਰਹਾਉ ਬਾਦਸ਼ਾਹ ਸਾਹਵਾ ਪਾਰੀ ਮਰਨਾ। ਜੋ ਦੀਸੈ ਸੋ ਕਲ ਹੈ ਖਰਨਾ।
ਕੂੜੈ ਮੋਹ ਲਪਟ ਲਪਟਾਨਾ, ਛੋੜ ਚੱਲਿਆ ਤਾਂ ਫਿਰ ਪਛਤਾਨਾ। ਕਿਰਪਾ ਨਿਧਾਨ ਨਾਨਕ ਕਉ ਕਰਹੁ ਦਾਤ, ਨਾਮ ਤੇਰਾ ਜਪੀ ਦਿਨ ਰਾਤ। ਕਿਰਪਾ ਨਿਧਾਨ ਨਾਨਕ ਕਉ ਕਰਹੁ ਦਾਤ, ਨਾਮ ਤੇਰਾ ਜਪੀ ਦਿਨ ਰਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Today, I have the privilege to introduce Navjeet Singh, who is a long-time member of the Sangat and community. He is on the board of directors of SALDAF, a national Sikh civil rights organization. He's been active in civil rights advocacy in Massachusetts, working actively with federal, state, and local agencies. He has been a member of Massachusetts U.S. Attorney Civil Rights Task Force, the Boston's FBI Multicultural Advisory Committee. I will request him to kindly come here and say a few words. Vaheguru Ji Ka Khalsa, Vaheguru Ji Ki Fateh. ਤੁਹਾਡਾ ਥੋੜਾ ਹੋਰ ਸਮੇਂ ਜਰਾ ਲਵਾਂਗੇ ਤੇ ਸਾਡੇ ਨਾਲ ਤੁਸੀਂ ਵੀ ਐਪਰੀਸ਼ੀਏਟ ਯੋਰ ਪੇਸ਼ੈਂਸ ਤੇ ਆਈ ਵਾਂਟ ਟੂ ਵੈਲਕਮ US Attorney Rachel Rollins to the Gurdwara, the Westboro Gurdwara of the New England Sikh Study Circle. She is here to briefly talk to us about the Department of Justice's United Against Hate program. And she's here with her team, and I just want to acknowledge that there are members of her team, including the head of the office in Worcester and Springfield. We also have representatives from the FBI, Matt Jacoby and Susan, and the police chief of Westboro, Chief Lurie, with his colleague, Lieutenant Minardi. We also have representatives from the Indian Society of Worcester, the Gurdwara at Millis, and I believe the Gurdwara at Medford also, and members of the Bridges community, which is a dialogue group with law enforcement that we started after 9/11. Just a few words about US Attorney Rachel Rollins. She was nominated by President Biden to this position and was confirmed by the Senate. I believe she's the highest ranking federal official in the state. And she also serves as the Department of Justice's ambassador to the community. She's the first black woman in this role. She was also the first woman of color district attorney in Massachusetts as the DA of Suffolk County, which encompasses Boston and Chelsea. And so she's here again to talk about the United Against Hate initiative. Part of that, she's reaching out to various communities. And this is also a reminder to all of us that we have to be assertive about our rights, which is what our Guru has always taught us. And part of that, we have to report incidents, report crimes, and be knowledgeable about what our rights are. And there will be US Attorney Rachel Rollins will speak briefly about that, and then there is a plan for a more detailed webinar on that topic on May 23rd, and we will share that information with you through the email from the Westboro Gurdwara and even the other Gurdwaras. So with that, US Attorney Rachel Rollins, welcome.
Thank you so much, Navjeet, Saranjit, and thank you to the Gurdwara Management Council Executive Committee for welcoming me and my team to your Sunday service. It's beautiful here, and we are honored to come and fellowship with you. I want to thank the Bridges Steering Committee and Cara Henderson from my office for their work coordinating this event. And finally, I'm very grateful to our law enforcement partners for joining us today. Your commitment is incredibly important to this partnership actually working. Being in fellowship with this community has been a high priority on my list since I became United States Attorney on January 10th of 2022. It's my intention today to only provide very short remarks, just to quickly introduce you to my team and tell you some of the work that we're doing. So the Sikh, Muslim, Hindu, South Asian, and Arab American communities have disproportionately faced senseless violence motivated by hate in recent years. I want to recognize and thank SALDEF, the Sikh American Legal Defense Education Fund, for its advocacy work that resulted in the Department of Justice updating its hate crime training manual to effectively track hate crimes against Sikh, Hindu, Arab communities, ensuring accurate reporting of hate crimes committed against you. It's been important to me through the years to stand by all faith communities. One of the earliest cases I weighed in on as the elected district attorney of Suffolk County was prosecuting a man who verbally and physically assaulted a 61-year-old Moroccan woman riding the Orange Line T back from prayer service during Ramadan. I will never forget the victim's account of how terrified she was to be targeted for wearing the hijab and practicing her faith. I asked the court to sentence that man to a more significant sentence because of the hate motivating his offensive conduct. Now that I lead an office, a federal office that has jurisdiction across our state, New England, the United States, and beyond, it is a priority to continue protecting faith communities from unlawful acts of hate and violence. I'm doing that in a few ways. First, I recently announced the creation of an entirely new Civil Rights and Human Trafficking Unit in my office to address, in part, criminal civil rights complaints and investigations. The unit is staffed with 3 dedicated lawyers, assistant United States attorneys, from my office whose only responsibility is to investigate and prosecute cases involving criminal civil rights violations, including hate crimes, human trafficking, which is sex trafficking and labor trafficking. We just had a very big arrest regarding labor trafficking, which targets individuals that might be undocumented and then essentially works them as if they are slaves, not paying them at all or at times less than their worth, and harming and abusing them, all with the threat of deportation. In addition to that criminal unit, we have already had a very successful standalone civil rights division unit that is staffed with 6 dedicated assistant United States attorneys to investigate civil rights matters. They're not criminal in nature. So for example, religious and land use protections, as well as harassment and discrimination based on religion, among other characteristics, in schools, housing, and employment. They routinely partner with other law enforcement partners at this table to do a full complement of federal law work regarding both civil and criminal matters. They have been coordinating recently the civil side with the Attorney General's office of our state to address allegations that the Mystic Valley Charter School has not accommodated students' religious practices, including the wearing of the hijab. And this is the same school, Mystic Valley Charter School, that years past was in the news for not allowing young black girls to wear braids while allowing all other types of hair freedom to other people, but not people of color. And one of the individuals in our office, a valued member of that civil rights unit, is here today, Anuj Ketterpal. Anuj, will you just
wave your hand to let everyone know that you're here. Secondly, I announced a dedicated hotline for reporting hate-based incidents and potential criminal activity. We started the 183 End Hate Now, 183 End, E-N-D-H, the number 8, N-O-W. It's currently available in English, Spanish, Cantonese, Chinese, and French. Massachusetts residents and visitors have been calling that hotline, and to date we've received hundreds of phone calls. I personally listen to every single call. We field them out to our local, state, and federal law enforcement partners. The FBI does a phenomenal job handling some of those cases, and we're proud to say that even one of the tips we got that came in helped us working toward an arrest for somebody that had been threatening Children's Hospital for providing gender-affirming care. There are flyers downstairs about the hotline. We ask that you take one. There are also flyers about internships for young people in our office. There's a brochure about all the different work we do, in particular the civil rights work. And I do want to encourage young people. I had the privilege of going to a classroom, meeting one of the teachers and some of the students. We want you to apply for internships in our office if you are interested in working there. It is imperative that our federal government represent every single person that we have the privilege and honor to protect. So I will say that we started last year. We were one of 3 districts in the country that started United Against Hate. It's just a presentation that tells people about all of the rights that they have and all of the mechanisms by which you can reach out to state, local, and federal partners regarding your civil rights and liberties. So we started first with the AAPI community, the Asian American, Native Hawaiian, and Pacific Islander community we've presented to. Then we focused on the African American community. We held one for the LGBTQ plus community. Our last presentation was for college campuses at UMass Amherst, and we are honored that we are going to be having an event you heard earlier on Tuesday, May 23rd at 6 p.m. for the Arab, Muslim, Sikh, and Hindu communities. Virtually, so we'd love for you to attend that. There's information about that downstairs. I want to let you know that national security is another very important matter that we handle, and I am going to be working hard at making sure that we are explaining to you guys those type of national security matters that we will do. There's 2 other introductions I want with respect to my team, or 3, I'm sorry. First, I'd like to introduce you to Greg Friedholm, who's the chief of our Worcester branch. Greg, can you just wave your hand here? And Deepika Shukla, who is the chief of our Springfield branch. We have our headquarters in Boston, but 2 branch offices. And finally, our FBI partners that are here. I want to specifically thank the ASAC Mac Giacobbe Supervisory Special Agent Ken DeBella, as well as Sue Durkin, who's the Community Outreach Coordinator. And we have Kara, is Kara here? Kara's in the back, who's our Community Outreach Coordinator. And our law enforcement partners as well, local. Why don't you come join us too? We don't want to ostracize you guys as well. So really, we want you to know that we are interested in learning more about your community, but most importantly, hearing from you about the ways that we can help. And this will not be the last time that we are here, and we're honored to be here. Thank you so much. Sure. Yeah. Each of them individually. So from the FBI or my team? Your team? Okay, so we'll start with Greg Friedholm, which everyone just saw. Greg is in charge of the Worcester branch of the U.S. Attorney's Office. We are in your jurisdiction right now, correct? Yes. This is Deepika Shukla, who is the head of our Springfield branch of our office. I speak with them frequently. There's one U.S. attorney, but they kind of handle their specific areas. We talk very often, and they lead those 2 areas in our state. Sir, do you mind? Jeff Lurie. Jeff Lurie, who's a Chief Lurie, and there was the FBI back here. You're the special agent, Ken DeMella. You're putting me on the here. We also have Sue from the FBI, the special agent in charge, Matt, as well as Anuj, who's in my office. So we have,
and the deputy chief, I'm sorry. Nice to see you guys. Thank you. Thank you, U.S. Attorney Rollins and her team. And I just want to mention to the Sangat, I've already reached out to Craig from the Worcester office and said our young people are very interested in learning more about rights. And I've already had requests even before today. So with that, I just want to thank you. I want to just two more things. One is, again, to reinforce the webinar is on May 23rd at 6 p.m. There's information downstairs at the table on that. And the most important thing is, until and unless we report incidents, nothing's going to happen. So we have to report things, and just a reminder, we have to report when something happens. That's what everybody depends on. With that, I want to end. Vaheguru Ji Ka Khalsa, Vaheguru Ji Ki Fateh.